ਸਤਿ ਸ਼੍ਰੀ ਅਕਾਲ ਜੀ, ਤੁਸੀਂ ਰਿਹਾਇਸ਼ ਚੰਦਰ ਨਿਊਜ਼ ਸਿਸਟਮ ਵਿੱਚ, ਜਿਹੜਾ ਪਟਿਆਲਾ ਦੇ ਕਮਰਸਵਾ ਸਕੂਲ ਦੇ ਨੇੜੇ, ਜਿੱਥੇ ਪਿਛਲੇ ਕਾਫੀ ਲੰਬੇ ਚਿਰ ਤੋਂ ਤੂਤ ਦੀ ਛੁੱਟੀਆਂ ਨਾਲ ਟੋਕਰੇ ਬਣਾਏ ਜਾਂਦੇ ਆ, ਉਹਨਾਂ ਨਾਲ ਗੱਲ ਕਰੂ ਅਸੀਂ ਕਿੰਨੇ ਚਿਰ ਤੋਂ ਕੰਮ ਕਰ ਰਹੇ ਇਹ। ਹੈਲੋ, ਕੀ ਨਾਮ ਸਰ? ਮੇਰਾ ਨਾਮ ਤੇਜਿੰਦਰ ਹੈ। ਕਿੰਨੇ ਚਿਰ ਤੋਂ ਤੂਤ ਇਹ? ਮੈਨੂੰ ਹੋ ਗਏ 1982 ਤੋਂ ਕੰਮ ਕਰ ਰਿਹਾ, ਮਤਲਬ 42 ਸਾਲ ਹੋ ਗਏ। ਕਿੰਨੇ ਕੁ ਲੱਗਦੇ ਜੀ? ਲਾਗਤ ਲੂਗਤ ਤਾਂ ਹੁਣ ਪਹਿਲਾਂ ਵਰਗਾ ਤਾਂ ਕੰਮ ਰਿਹਾ ਕੋਈ ਨਹੀਂ ਹੈਗਾ, ਕਿਉਂਕਿ ਇਹ ਪਲਾਸਟਿਕ ਸਿਸਟਮ ਕਰਕੇ, ਪਲਾਸਟਿਕ ਦੀਆਂ ਚੀਜ਼ਾਂ ਆ ਗਈਆਂ ਰੈਡੀਮੇਡ, ਇਹਦੇ ਕਰਕੇ ਕੰਮ ਕਾਰ ਕੋਈ ਰਿਹਾ ਕੋਈ ਨਹੀਂ। ਕਿੰਨੇ ਦਾ ਸਾਈਜ਼, ਕਿੰਨੇ ਤੋਂ ਕਿੰਨਾ ਸਾਈਜ਼ ਸ਼ੁਰੂ ਹੋ ਜਾਂਦਾ, ਕਿੰਨੇ ਤੋਂ ਵੱਡਾ ਬਣਾ ਦਿੰਦੇ? ਅਸੀਂ ਇਹ ਛੋਟਾ ਜਿਹੜਾ ਰੋਟੀਆਂ ਵਾਲਾ ਛਾਬਾ ਹੁੰਦਾ, ਇਹਦੇ ਤੋਂ ਹੀ ਸ਼ੁਰੂ ਕਰਕੇ ਦੇਖੋ, ਹੁਣ ਪਿਆਜ਼ ਪਾਉਣ ਵਾਲੇ ਟੋਕਰੇ ਹੁੰਦੇ ਨੇ ਆਲੂ ਪਿਆਜ਼ ਪਾਉਣ ਵਾਸਤੇ, ਅਤੇ ਬਾਕੀ ਇਹ ਮੱਝਾਂ ਨੂੰ ਪੱਠੇ ਪਾਉਣ ਵਾਲੇ ਟੋਕਰੇ ਹੁੰਦੇ ਨੇ। 3-4 ਸਾਈਜ਼ ਹੁੰਦੇ ਆ ਸਾਡੇ ਕੋਲ, ਮਲਵੇ ਮਲਵਾ ਮਿੱਟੀ ਵਾਸਤੇ ਵੀ ਹੁੰਦੇ ਨੇ ਸਾਈਜ਼ ਸਾਡੇ ਕੋਲ। ਕਿੰਨੀ ਪੀੜ੍ਹੀਆਂ ਤੋਂ ਕੰਮ ਕਰ ਰਹੇ ਤੁਸੀਂ ਇਹ? ਦੇਖੋ ਜੀ, ਸਾਡੀ ਹੋ ਗਈ, ਸਾਡਾ ਪੜਦਾਦਾ ਵੀ ਕਰਦਾ ਸੀ ਕੰਮ, ਸਾਡਾ ਦਾਦਾ ਵੀ ਕਰਦਾ ਸੀ, ਸਾਡਾ ਬਜ਼ੁਰਗ ਵੀ ਕਰਦਾ ਸੀ ਡੈਡੀ ਸਾਡਾ, ਉਹ ਤੋਂ ਬਾਅਦ ਹੁਣ ਅਸੀਂ ਕਰ ਰਹੇ, ਚੌਥੀ ਪੀੜ੍ਹੀ 'ਤੇ ਆ ਗਿਆ ਸੀ ਹੁਣ। ਰਿਸਪੋਂਸ ਹੈਗਾ ਹੁਣ ਅੱਗੇ ਕੁਛ? ਨਹੀਂ, ਅੱਗੇ ਨਹੀਂ ਹੈਗਾ, ਬਸ ਅੱਗੇ ਨੂੰ ਹੁਣ ਬਸ ਵੀ ਖਤਮੇ ਹੁੰਦਾ ਜਾ ਰਿਹਾ ਕੰਮ, ਕਿਉਂਕਿ ਪਹਿਲਾਂ ਵਰਗਾ ਕੰਮ ਕੁਛ ਨਹੀਂ ਰਿਹਾ। ਕਿੰਨੇ ਕੁ ਲੱਗਦਾ ਜਾਂਦੀ, ਮਤਲਬ ਇੱਕ ਟੋਕਰੇ ਲੱਕੜ ਲਿਆਉਂਦੇ, ਕਿੱਥੋਂ ਲਿਆਉਂਦੇ ਤੋਤੇ ਛੱਡੀ, ਅਤੇ ਕਿੰਨੇ ਕੁ ਲੱਗਦਾ ਇਹਦੀ ਲਾਗਤ? ਤਾਂ ਦੇਖੋ ਹੁਣ ਅਸੀਂ ਵੀ ਕੋਈ ਆਪਾਂ ਤੋਲ ਕੇ ਤਾਂ ਲਾਉਂਦੇ ਕੋਈ ਨਹੀਂ ਹੈਗੇ, ਅਸੀਂ ਤਾਂ ਵੀ ਸਹਿਜ ਪੂਰੇ ਕਰਨੇ ਹੁੰਦੇ ਨੇ, ਪਿੰਡਾਂ 'ਚੋਂ ਲੈ ਕੇ ਆਉਂਦੇ ਹਾਂ ਤੂੰਦ, ਛਾਂਕ ਕੇ ਲੈ ਕੇ ਆਉਂਦੇ ਹਾਂ ਅਸੀਂ, ਕਿਉਂਕਿ ਛੱਟੀਆਂ ਤੂੰਦ ਦੀਆਂ ਹੀ ਹੁੰਦੀਆਂ ਨੇ ਸਾਰੀਆਂ, ਛਾਂਕ ਕੇ ਲੈ ਕੇ। ਇੱਕ ਤੋਕ ਨੂੰ ਕਿੰਨਾ ਟਾਈਮ ਲੱਗ ਜਾਂਦਾ? ਛੋਟੀ ਨੂੰ ਜਿਹੜਾ ਵੀ ਘੰਟਾ ਲੱਗ ਜਾਂਦਾ, ਬੜੇ ਨੂੰ 1.5 ਘੰਟਾ ਵੀ ਲੱਗ ਜਾਂਦਾ, 2 ਘੰਟੇ ਵੀ ਲੱਗ ਜਾਂਦੇ ਆ ਜਦੋਂ ਮਾਲ ਮੂਲ ਤਿਆਰ ਕਰਦੇ ਹਾਂ, ਉਹੀ ਦਿਹਾੜੀ ਵਿੱਚ 2-3 ਬਣ ਜਾਂਦੇ, 3-4 ਬਸ ਬਣ ਜਾਂਦੇ। ਘਰ ਗੁਜ਼ਾਰਾ ਪੂਰਾ ਹੋ ਜਾਂਦਾ ਨਾਲ? ਬਾ ਗੁਜ਼ਾਰਾ ਆਪਣਾ ਹਾਂ ਵਧੀਆ ਹੋ ਜਾਂਦਾ, ਦਾਲ ਰੋਟੀ ਚੱਲਦੀ ਹੈ, ਬਾਕੀ ਹੋਰ ਫਾਲਤੂ ਕੰਮ ਕੋਈ ਹੈ ਨਹੀਂ ਇਹਦੇ ਵਿੱਚ, ਕਿਉਂਕਿ ਮਿਹਨਤ ਹੈ ਬਸ, ਮਿਹਨਤ ਦੇ ਵਿੱਚ ਦਾਲ ਰੋਟੀ ਵਧੀਆ ਚੱਲਦੀ ਹੈ, ਹੋਰ ਕੋਈ ਜ਼ਿਆਦਾ ਨਹੀਂ ਕੰਮ ਹੈਗਾ ਲੰਬਾ ਚੌੜਾ। ਬੱਚੇ ਕਹਿੰਦੇ ਨਹੀਂ ਹੁਣ ਬਹੁਤ ਹੋ ਗਏ ਕੰਮ, ਕੋਈ ਹੋਰ ਕੰਮ ਦੇ ਘਰੇ ਆਰਾਮ ਕਰੋ? ਨਹੀਂ ਨਹੀਂ, ਹਜੇ ਤਾਂ ਆਪਾਂ ਕਰਨ ਜੋਗੇ ਹੈਗੇ ਹਾਂ, ਬੱਚੇ ਆਪਣੇ ਹਜੇ ਲੱਗੇ ਪਏ ਨੇ, ਜੋਬ ਲੱਗੇ ਹੋਏ ਨੇ, ਕੰਮ ਲੱਗੇ ਪਏ ਨੇ, ਪੜ੍ਹੇ ਲਿਖੇ ਨੇ ਬੱਚੇ ਚੰਗੇ, ਆਪਣੇ ਜੋਬ ਲੱਗੇ ਹੋਏ। ਸਰ ਕੋਈ ਹੋਰ ਦੁਕਾਨਦਾਰ ਵੀ ਉਹਨਾਂ ਨਾਲ ਗੱਲ ਕਰੂਗੇ ਅਸੀਂ? ਜੋਗਿੰਦਰ ਹੈ ਜੀ ਨਾ? ਜੋਗਿੰਦਰ ਜੀ ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਹੋ? ਸਾਨੂੰ ਜੀ ਸਾਡੇ ਬਜ਼ੁਰਗ ਕਰਦੇ ਰਹੇ, 60 ਸਾਲ ਹੋ ਗਏ ਜੀ। ਕਿੰਨਾ ਕੁ ਮਤਲਬ ਘਰ ਦਾ ਗੁਜ਼ਾਰਾ ਕਿਵੇਂ ਚੱਲ ਰਿਹਾ? ਬਸ ਚੱਲੀ ਜਾਂਦਾ ਜੀ, ਜੇ ਕਰਾਂਗੇ ਤਾਂ ਮਿਲੂਗਾ ਜੀ ਆਪਾਂ ਨੂੰ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਜੀ। ਫਿਰ ਕਿੰਨੇ ਤੋਂ ਸਾਈਜ਼ ਸ਼ੁਰੂ ਹੋ ਜਾਂਦਾ, ਕਿੰਨੇ ਦਾ ਵੱਡਾ ਬਣਾ ਦਿੰਦੇ? 150 ਦਾ ਜੀ ਛੋਟਾ ਦਿੰਦੇ ਜੀ, 200 ਦਾ ਵੱਡਾ ਦਿੰਦੇ ਜੀ। ਲੱਕੜ ਜਿਹੜੀ ਤੋਤਰੀ ਛੋਟੀ ਦੇ ਕਹਿੰਦੇ ਆ, ਉਹ ਕਿੱਥੋਂ ਬਣਦੀ ਹੈ, ਲੈ ਕੇ ਕਿੱਥੋਂ ਆਉਂਦੇ ਨੇ? ਇਹ ਪਿੰਡਾਂ 'ਚ ਲੈ ਕੇ ਆਉਂਦੇ, ਜ਼ਿਮੀਂਦਾਰਾਂ ਦੇ ਲੈ ਕੇ ਆਉਂਦੇ ਜੀ। ਖਰਚਾ ਪੂਰਾ ਹੋ ਜਾਂਦਾ ਲੱਕੜ ਨਾਲ? ਬਸ ਦਾਲ ਰੋਟੀ ਚੱਲਦੀ ਜੀ ਬਸ। ਸਰਕਾਰ ਵੱਲੋਂ ਕੋਈ ਮਦਦ? ਸਾਨੂੰ ਤਾਂ ਜੀ ਲੋਨ ਨਹੀਂ ਮਿਲਦਾ ਵੀ ਅੱਗੇ ਅਸੀਂ ਜਿਹੜੀ ਛੁੱਟੀਆਂ ਲੈ ਲਈਏ, ਵੱਧ ਤੋਂ ਵੱਧ ਲਈਏ, ਫਿਰ ਅਸੀਂ ਆਪਣਾ ਕੰਮ ਕਰਦੇ ਬਹਿ ਜਾਈਏ, ਵੀ ਜ਼ਿਮੀਂਦਾਰਾਂ ਨੂੰ ਦੇਣੇ ਹੁੰਦੇ ਜੀ ਪੈਸੇ ਅਸੀਂ। ਇੱਕ ਛੁੱਟੀ ਦੀ ਕੀਮਤ, ਇੱਕ ਟੋਕਰੇ ਜਿਹੜੀ ਛੁੱਟੀ ਲੱਗਦੀ ਹੈ, ਕਿੰਨੀ ਕੀਮਤ ਹੋਊ? ਇਹ ਤਾਂ ਜੀ ਆਪਾਂ ਨੌਲੇਜ ਨਹੀਂ ਲਾਈ, ਵੀ ਉੱਕੇ ਚੁੱਕੇ ਹੀ ਲਾਉਂਦੇ ਜੀ ਆਪਾਂ। ਜਿਹੜਾ ਇੱਕ ਟੋਕਰਾ ਦਾ ਕਿੰਨੇ ਦਾ ਤਿਆਰ ਹੁੰਦਾ? ਇਹ 1.5 ਘੰਟਾ ਲਾ ਜਾਂਦਾ ਜੀ, ਜੇ ਸਾਫ ਕਰਦੇ ਜੀ ਫਿਰ ਤਾਂ 1.5 ਘੰਟਾ ਉਹ ਹੋ ਗਿਆ, 2 ਘੰਟੇ ਇੱਕ ਟੋਕਰਾ ਤਿਆਰ ਹੁੰਦਾ ਜੀ। ਕੀ ਕਹਿਣਾ ਜਾਂਦਾ ਲੋਕ, ਜਿਹੜੇ ਅੱਜ ਕੱਲ੍ਹ ਲੋਕ ਨਵਾਂ ਸਮਾਨ ਅੱਜ ਕੱਲ੍ਹ ਟਿਫਨ ਟੁਫਨ ਲੈਂਦੇ ਆ, ਇਹ ਸਮਾਨ ਦੇਖਦੇ ਨੇ, ਕੀ ਕਹਿਣਾ ਲੋਕਾਂ? ਐਵੇਂ ਜੀ ਪਲਾਸਟਿਕ ਯੁੱਗ ਹੋ ਗਿਆ, ਪਲਾਸਟਿਕ ਕਰਕੇ ਥੋੜ੍ਹਾ ਜਿਹਾ ਮੰਦਾ ਵੀ ਹੈਗਾ ਜੀ, ਵੀ ਜਾਣੀ ਕਿ ਦਾਲ ਰੋਟੀ ਸਾਡੀ ਰੁਕਦੀ ਨਹੀਂ, ਅਸੀਂ ਚਲਾਈ ਜਾਂਦੇ ਜੀ ਫਿਰ। ਤਾਂ ਅਸੀਂ ਸਾਡੇ ਦੁਕਾਨਦਾਰ ਪਟਿਆਲਾ ਤੋਂ ਹਾਇਸ਼ ਚੰਦਰ ਨਿਊਜ਼ ਲਈ ਕੇਸ਼ਵ ਕੁਮਾਰ ਕੀ ਰਿਪੋਰਟ।